4 ਸਾਲਾਂ ਦੇ ਵਿੱਚ ਡਗ ਫੋਰਡ ਸਰਕਾਰ ਨੇ ਸਿੰਪਲੀ ਉਹ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਵਧਾਏ ਆ, ਘਟੇ ਨਹੀਂ ਹੈਗੇ। ਸੋ ਇਹ ਬਹੁਤ ਸੁਣਦੇ ਆ। ਤੁਸੀਂ ਹਸਪੀਟਲ ਦੀ ਗੱਲ ਕਰਦੇ ਆ, ਐਕਚੁਅਲੀ ਮੈਂ ਥੋੜੇ ਦਿਨ ਪਹਿਲੇ ਕਿਸੇ ਦੀ ਵੀਡੀਓ ਦੇਖੀ ਸੀਗੀ, ਉਹ ਕਾਫੀ ਬਿਮਾਰ ਸੀਗੇ ਤੇ ਹਸਪੀਟਲ 'ਚ ਲੇਟੇ ਪਏ ਸੀਗੇ ਐਂਡ ਹੀ ਵਾਸ देयर ਫਰਮ 4 ਆਵਰਸ ਤੇ ਕੋਈ ਉਹਨਾਂ ਨੂੰ ਦੇਖਣ ਵੀ ਨਹੀਂ ਆਇਆ। ਸੋ NDP ਦਾ ਪਲਾਨ ਹੈਗਾ ਕਿ ਐਂਡ ਈਵਨ ਲਾਸਟ ਇਲੈਕਸ਼ਨ ਦੇ ਵਿੱਚ ਅਸੀਂ ਕਿਹਾ ਸੀ ਕਿ ਅਸੀਂ ਇੱਕ ਤੀਜਾ ਹਸਪੀਟਲ ਬਣਾਉਣਾ ਚਾਹੁੰਦੇ ਹਾਂ ਬ੍ਰੈਂਪਟਨ ਕਮਿਊਨਿਟੀ ਵਾਸਤੇ ਐਂਡ ਈਵਨ ਇਸ 4 ਸਾਲਾਂ ਦੇ ਵਿੱਚ ਅਸੀਂ ਆਪੋਜੀਸ਼ਨ ਮੋਸ਼ਨਸ ਵੀ ਟੇਬਲ ਕੀਤੀਆਂ ਹੈ ਕਿ ਜਿਹੜਾ ਫਿਲ ਮੈਮੋਰੀਅਲ ਅਰਜੈਂਟ ਕੇਅਰ ਸੈਂਟਰ ਹੈ ਇਹਨੂੰ ਵੀ ਇੱਕ ਫੁੱਲ ਸਰਵਿਸ ਹਸਪੀਟਲ ਬਣਾਉਣਾ ਚਾਹੀਦਾ ਹੈ। ਸੋ ਇਹ ਕਮਿਟਮੈਂਟਸ ਅਸੀਂ ਜ਼ਰੂਰ ਬਣਾਈਆਂ ਹੈ। ਜਿਹੜਾ ਲੋਕਾਂ ਨੇ ਇੰਨੇ ਸਾਲ ਟੈਕਸ ਭਰਿਆ ਹੈਗਾ, ਇੰਨੇ ਸਾਲਾਂ ਤੋਂ ਜਿਹੜੇ ਇੱਥੇ ਰਹਿ ਰਹੇ ਨੇ, ਇੱਥੇ ਦੇ ਜੰਪਲ ਵੀ ਨੇ ਤੇ ਉਹਨਾਂ ਨੂੰ ਲੌਂਗ ਟਰਮ ਕੇਅਰ ਵਿੱਚ ਵਧੀਆ ਫੈਸਿਲਿਟੀਜ਼ ਹਜੇ ਵੀ ਹੈਗਾ ਕਿ ਨਹੀਂ ਮਿਲ ਰਹੀਆਂ ਨੇ। ਸੋ NDP ਜਿੱਤਣ ਤੋਂ ਬਾਅਦ ਕੀ ਇਹਦਾ ਦਾ ਡਿਫਰੈਂਟ ਕਰੂਗੀ ਲੌਂਗ ਟਰਮ ਕੇਅਰ ਦੇ ਵਾਸਤੇ? ਫੋਰ ਪ੍ਰੋਫਿਟ ਕੰਪਨੀਜ਼ ਦਾ ਇਹ ਆਪਣੇ ਲੌਂਗ ਟਰਮ ਕੇਅਰ ਹੋਮਸ ਨੂੰ ਆਪਰੇਟ ਕਰਦੇ ਆ। ਇਹਨਾਂ ਦਾ ਮੋਟਿਵ ਹੈਗਾ ਪ੍ਰੋਫਿਟ ਬਣਾਉਣੇ ਨੂੰ, ਰਾਈਟ? ਇਹ ਕੇਅਰ ਦੇ ਵਿੱਚ ਨਹੀਂ ਪਾਉਂਦੇ ਤਾਂ ਹੀ ਸਟਾਫ ਨੂੰ ਘੱਟ ਪੇ ਮਿਲਦੀ ਆ, ਪਰ ਆਲਸੋ ਜਿਹੜੇ ਰੈਜ਼ੀਡੈਂਟਸ ਆ ਉਸ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ ਉਹਨਾਂ ਨੂੰ ਐਡਿਕੁਏਟ ਕੇਅਰ ਨਹੀਂ ਮਿਲਦੀ। ਜਿਹੜੇ ਲੋਕ ਨੋਰਮਲ ਜੌਬ ਕਰਦੇ, ਸਰਵਾਈਵਿੰਗ ਜੌਬ ਕਰਦੇ, ਉਹਨਾਂ ਦੇ ਲਈ ਤਾਂ ਇੱਥੇ ਰਹਿਣਾ, ਇੱਥੇ ਦੀ ਗੈਸ ਪ੍ਰਾਈਸ ਸਭ ਕੁਝ ਬਹੁਤ ਜ਼ਿਆਦਾ ਹੈ ਤੇ ਉਹ ਲੋਕਾਂ ਨੂੰ ਜਿਹੜੇ ਸੋਚ ਰਹੇ ਨੇ ਮੂਵ ਹੋਣ ਦਾ ਜਾਂ ਬ੍ਰੈਂਪਟਨ ਛੱਡਣ ਦਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? 1 ਬੈਡਰੂਮ ਬੇਸਮੈਂਟ ਵਿੰਡੋਜ਼ ਨਹੀਂ ਹੈਗੇ, ਕੁਝ ਵੀ ਨਹੀਂ ਹੈਗਾ, 1700 ਰੈਂਟ। ਮਤਲਬ ਇੰਨੇ ਸਪੈਸ਼ਲੀ ਬੇਸਮੈਂਟਸ ਦੇ ਘਰਾਂ ਦੇ ਰੈਂਟ ਬਾਏ ਕਰਨਾ ਤਾਂ ਐਂਡ ਵਾਲੀ ਗੱਲ ਹੋ ਗਈ। ਪਹਿਲਾਂ ਤਾਂ ਰੈਂਟ ਹੀ ਬਹੁਤ ਜ਼ਿਆਦਾ ਹਾਈ ਨੇ ਤਾਂ ਇਹਨੂੰ ਲੈ ਕੇ ਗਵਰਨਮੈਂਟ ਕੁਝ ਕਰ ਰਹੀ ਹੈ? NDP TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਦੇ ਸਾਡੇ ਪੋਲੀਟੀਕਲ ਸ਼ੋਅ ਵਿੱਚ। ਸਭ ਤੋਂ ਪਹਿਲਾਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦਾ ਸ਼ੋਅ ਇਸ ਲਈ ਸਪੈਸ਼ਲ ਹੈ ਕਿਉਂਕਿ ਅੱਜ ਮੇਰੇ ਨਾਲ ਇੱਕ ਬਹੁਤ ਸਪੈਸ਼ਲ ਗੈਸਟ ਨੇ Dr.Sara ਸਿੰਘ, ਜੋ ਕਿ NDP ਪਾਰਟੀ ਦੇ ਡਿਪਟੀ ਲੀਡਰ ਨੇ ਓਨਟਾਰੀਓ ਦੇ ਅਤੇ ਜਿਹੜੇ ਹੁਣ 2 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ ਉਹਨਾਂ ਵਿੱਚ ਬ੍ਰੈਂਪਟਨ ਸੈਂਟਰ ਦੇ MPP ਕੈਂਡੀਡੇਟ ਵੀ ਨੇ। So I'm very glad to have you, Sara. It feels really good and thank you so much for being here. Thank you so much, Neha, for having me, and thanks to all the viewers tuning in today. And how's your day going? It's going very well. It's very busy. I see both campaign trail ਦੇ ਵਿੱਚ momentum gain ਕਰਦੇ ਹਾਂ, so just keeping busy, but enjoying every single day. That is really nice. So Sara, ਮੇਰਾ ਸਭ ਤੋਂ ਪਹਿਲਾ ਕੁਐਸਚਨ ਇਹ ਹੈਗਾ ਕਿ ਡੋਰ ਨੋਕਿੰਗ ਹੁੰਦੀ ਹੈ ਜਦੋਂ ਇਲੈਕਸ਼ਨ ਆਉਂਦੇ ਨੇ, ਸਭ ਤੋਂ ਪਹਿਲਾਂ ਸਾਡੇ ਦਰਵਾਜ਼ਿਆਂ ਦੇ ਉੱਤੇ ਜਿਹੜੇ ਲੀਡਰ ਦੇਖਣ ਨੂੰ ਮਿਲਦੇ ਆ ਸਾਨੂੰ ਕਿ ਸਾਨੂੰ ਵੋਟ ਪਾਓ, ਪ੍ਰਮੋਸ਼ਨ ਕਰਦੇ ਨੇ। ਸੋ ਤੁਸੀਂ ਬ੍ਰੈਂਪਟਨ ਸੈਂਟਰ ਵਿੱਚ ਜਿਹੜੇ ਡੋਰ ਨੋਕਿੰਗ ਕਰ ਰਹੇ ਆ ਉਹਦੇ ਵਿੱਚ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ ਤੁਹਾਨੂੰ, ਕਿ ਲੋਕਾਂ ਦੇ ਕਿਹੜੇ ਇਸ਼ੂ ਸਾਹਮਣੇ ਆ ਰਹੇ ਨੇ ਤੇ ਲੋਕ ਕੀ ਰਿਐਕਟ ਕਰ ਰਹੇ ਨੇ NDP ਵੱਲੋਂ ਵੋਟ ਪਾਉਣ ਲਈ? ਜ਼ਰੂਰ। ਹੁਣ ਡੋਰ ਨੌਕਿੰਗ ਅਸੀਂ ਸਾਰੇ ਇਲੈਕਸ਼ਨ ਤੋਂ ਬਾਅਦ ਵਿੱਚ ਵੀ ਕੀਤਾ ਸੀ। ਸੋ we've stayed connected to the community for the last 4 years, ਪਰ ਜਦ ਅਸੀਂ ਡੋਰ ਨੌਕਿੰਗ ਕਰਦੇ ਹਾਂ ਇਸ਼ੂਜ਼ ਜਿਹੜੀਆਂ ਇਹ ਬਹੁਤ ਸਿਮਿਲਰ ਆ ਬਿਕਾਜ਼ ਕਮਿਊਨਿਟੀ ਦੇ ਵਿੱਚ ਬਹੁਤ ਕੰਸਰਨ ਹੈ ਕਿ ਜਿਹੜੀ ਹਸਪੀਟਲ ਆ ਬ੍ਰੈਂਪਟਨ ਦੇ ਵਿੱਚ ਸਾਡੇ ਕੋਲ ਹੈਲਥ ਕੇਅਰ ਸਰਵਿਸਿਜ਼ ਨਹੀਂ ਹੈਗੀਆਂ। ਓਨਲੀ 1 ਹਸਪੀਟਲ ਆ ਬ੍ਰੈਂਪਟਨ ਦੇ ਵਿੱਚ। ਈਵਨ 2018 4 ਸਾਲਾਂ ਦੇ ਵਿੱਚ ਡਗ ਫੋਰਡ ਸਰਕਾਰ ਨੇ ਸਿੰਪਲੀ ਉਹ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਵਧਾਏ ਆ, ਘਟੇ ਨਹੀਂ ਹੈਗੇ। ਸੋ ਇਹ ਬਹੁਤ ਸੁਣਦੇ ਆ। ਤੁਸੀਂ ਹਸਪੀਟਲ ਦੀ ਗੱਲ ਕਰਦੇ ਆ, ਐਕਚੁਅਲੀ ਮੈਂ ਥੋੜੇ ਦਿਨ ਪਹਿਲੇ ਕਿਸੇ ਦੀ ਵੀਡੀਓ ਦੇਖੀ ਸੀਗੀ, ਉਹ ਕਾਫੀ ਬਿਮਾਰ ਸੀਗੇ ਤੇ ਹਸਪੀਟਲ 'ਚ ਲੇਟੇ ਪਏ ਸੀਗੇ ਐਂਡ ਹੀ ਵਾਸ देयर ਫਰਮ 4 ਆਵਰਸ ਤੇ ਕੋਈ ਉਹਨਾਂ ਨੂੰ ਦੇਖਣ ਵੀ ਨਹੀਂ ਆਇਆ। ਸੋ NDP ਦਾ ਪਲਾਨ ਹੈਗਾ ਕਿ ਐਂਡ ਈਵਨ ਲਾਸਟ ਇਲੈਕਸ਼ਨ ਦੇ ਵਿੱਚ ਅਸੀਂ ਕਿਹਾ ਸੀ ਕਿ ਅਸੀਂ ਇੱਕ ਤੀਜਾ ਹਸਪੀਟਲ ਬਣਾਉਣਾ ਚਾਹੁੰਦੇ ਹਾਂ ਬ੍ਰੈਂਪਟਨ ਕਮਿਊਨਿਟੀ ਵਾਸਤੇ ਐਂਡ ਈਵਨ ਇਸ 4 ਸਾਲਾਂ ਦੇ ਵਿੱਚ ਅਸੀਂ ਆਪੋਜੀਸ਼ਨ ਮੋਸ਼ਨਸ ਵੀ ਟੇਬਲ ਕੀਤੀਆਂ ਕਿ ਜਿਹੜਾ ਫਿਲ ਮੈਮੋਰੀਅਲ ਅਰਜੈਂਟ ਕੇਅਰ ਸੈਂਟਰ ਹੈ ਇਹਨੂੰ ਵੀ ਇੱਕ ਫੁੱਲ ਸਰਵਿਸ ਹਸਪੀਟਲ ਬਣਾਉਣਾ ਚਾਹੀਦਾ ਹੈ। ਸੋ ਇਹ ਕਮਿਟਮੈਂਟਸ ਅਸੀਂ ਜ਼ਰੂਰ ਬਣਾਈਆਂ ਹੈ।
ਜਿਹੜਾ ਲੋਕਾਂ ਨੇ ਇੰਨੇ ਸਾਲ ਟੈਕਸ ਭਰਿਆ ਹੈਗਾ, ਇੰਨੇ ਸਾਲਾਂ ਤੋਂ ਜਿਹੜੇ ਇੱਥੇ ਰਹਿ ਰਹੇ ਨੇ, ਇੱਥੇ ਦੇ ਜੰਮਪਲ ਵੀ ਨੇ, ਤੇ ਉਹਨਾਂ ਨੂੰ ਲੌਂਗ ਟਰਮ ਕੇਅਰ ਵਿੱਚ ਵਧੀਆ ਫੈਸਿਲਿਟੀਜ਼ ਹਜੇ ਵੀ ਹੈਗਾ ਕਿ ਨਹੀਂ ਮਿਲ ਰਹੀਆਂ ਨੇ। ਸੋ NDP ਜਿੱਤਣ ਤੋਂ ਬਾਅਦ ਕੀ ਇਹਦਾ ਦਾ ਡਿਫਰੈਂਟ ਕਰੂਗੀ ਲੌਂਗ ਟਰਮ ਕੇਅਰ ਦੇ ਵਾਸਤੇ? For profit companies ਦਾ ਇਹ ਆਪਣੇ ਲੌਂਗ ਟਰਮ ਕੇਅਰ ਹੋਮਸ ਨੂੰ ਆਪਰੇਟ ਕਰਦੇ ਆ, ਇਹਨਾਂ ਦਾ ਮੋਟਿਵ ਹੈਗਾ ਪ੍ਰੋਫਿਟ ਬਣਾਉਣੇ ਨੂੰ, ਰਾਈਟ? ਇਹ ਕੇਅਰ ਦੇ ਵਿੱਚ ਨਹੀਂ ਪਾਉਂਦੇ ਤਾਂ ਹੀ ਸਟਾਫ ਨੂੰ ਘੱਟ ਪੇ ਮਿਲਦੀ ਆ, ਪਰ ਆਲਸੋ ਜਿਹੜੇ ਰੈਜ਼ੀਡੈਂਟਸ ਆ ਉਸ ਲੌਂਗ ਟਰਮ ਕੇਅਰ ਹੋਮਸ ਦੇ ਵਿੱਚ ਉਹਨਾਂ ਨੂੰ ਐਡਿਕੁਏਟ ਕੇਅਰ ਨਹੀਂ ਮਿਲਦੀ। ਜਿਹੜੇ ਲੋਕ ਨਾਰਮਲ ਜੌਬ ਕਰਦੇ, ਸਰਵਾਈਵਿੰਗ ਜੌਬ ਕਰਦੇ, ਉਹਨਾਂ ਦੇ ਲਈ ਤਾਂ ਇੱਥੇ ਰਹਿਣਾ, ਇੱਥੇ ਦੇ ਗੈਸ ਪ੍ਰਾਈਸਿਸ ਸਭ ਕੁਝ ਬਹੁਤ ਜ਼ਿਆਦਾ ਹੈ, ਤੇ ਉਹ ਲੋਕਾਂ ਨੂੰ ਜਿਹੜੇ ਸੋਚ ਰਹੇ ਨੇ ਮੂਵ ਹੋਣ ਦਾ ਜਾਂ ਬਰੈਂਪਟਨ ਛੱਡਣ ਦਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ? 1 ਬੈਡਰੂਮ ਬੇਸਮੈਂਟ ਵਿੰਡੋਜ਼ ਨਹੀਂ ਹੈਗੇ, ਕੁਝ ਵੀ ਨਹੀਂ ਹੈਗਾ, 1700 ਰੈਂਟ। ਮਤਲਬ ਇੰਨੇ ਸਪੈਸ਼ਲੀ ਬੇਸਮੈਂਟਸ ਦੇ ਘਰਾਂ ਦੇ ਰੈਂਟ ਬਾਏ ਕਰਨਾ ਤਾਂ ਐਂਡ ਵਾਲੀ ਗੱਲ ਹੋ ਗਈ। ਪਹਿਲਾਂ ਤਾਂ ਰੈਂਟ ਹੀ ਬਹੁਤ ਜ਼ਿਆਦਾ ਹਾਈ ਨੇ, ਤਾਂ ਇਹਨੂੰ ਲੈ ਕੇ ਗਵਰਨਮੈਂਟ ਕੁਝ ਕਰ ਰਹੀ ਹੈ? NDP ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਸਾਡੇ ਪੋਲੀਟੀਕਲ ਸ਼ੋਅ ਵਿੱਚ। ਸਭ ਤੋਂ ਪਹਿਲਾਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਅੱਜ ਦਾ ਸ਼ੋਅ ਇਸ ਲਈ ਸਪੈਸ਼ਲ ਹੈ ਕਿਉਂਕਿ ਅੱਜ ਮੇਰੇ ਨਾਲ ਇੱਕ ਬਹੁਤ ਸਪੈਸ਼ਲ ਗੈਸਟ ਨੇ, Dr.Sara ਸਿੰਘ, ਜੋ ਕਿ NDP ਪਾਰਟੀ ਦੇ ਡਿਪਟੀ ਲੀਡਰ ਨੇ ਓਨਟਾਰੀਓ ਦੇ, ਅਤੇ ਜਿਹੜੇ ਹੁਣ 2 ਜੂਨ ਨੂੰ ਇਲੈਕਸ਼ਨ ਹੋਣ ਜਾ ਰਹੇ ਨੇ ਉਹਨਾਂ ਵਿੱਚ ਬ੍ਰੈਂਪਟਨ ਸੈਂਟਰ ਦੇ MPP ਕੈਂਡੀਡੇਟ ਵੀ ਨੇ। So I'm very glad to have you, Sara. It feels really good, and thank you so much for being here. Thank you so much, Neha, for having me, and thanks to all the viewers tuning in today. And how's your day going? It's going very well. It's very busy. I see both campaign trail ਦੇ ਵਿੱਚ momentum gain ਕਰਦੇ ਹਾਂ, so just keeping busy, but enjoying every single day. That is really nice. So, Sara, ਮੇਰਾ ਸਭ ਤੋਂ ਪਹਿਲਾ ਕੁਐਸਚਨ ਇਹੀ ਹੈਗਾ ਕਿ ਡੋਰ ਨੋਕਿੰਗ ਹੁੰਦੀ ਹੈ ਜਦੋਂ ਇਲੈਕਸ਼ਨ ਆਉਂਦੇ ਨੇ, ਸਭ ਤੋਂ ਪਹਿਲਾਂ ਸਾਡੇ ਦਰਵਾਜ਼ਿਆਂ ਦੇ ਉੱਤੇ ਜਿਹੜੇ ਲੀਡਰ ਦੇਖਣ ਨੂੰ ਮਿਲਦੇ ਆ ਸਾਨੂੰ ਕਿ ਸਾਨੂੰ ਵੋਟ ਪਾਓ, ਪ੍ਰਮੋਸ਼ਨ ਕਰਦੇ ਨੇ। ਸੋ ਤੁਸੀਂ ਬ੍ਰੈਂਪਟਨ ਸੈਂਟਰ ਵਿੱਚ ਜੇ ਡੋਰ ਨੋਕਿੰਗ ਕਰ ਰਹੇ ਆ, ਉਹਦੇ ਵਿੱਚ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ ਤੁਹਾਨੂੰ? ਕਿ ਲੋਕਾਂ ਦੇ ਕਿਹੜੇ ਇਸ਼ੂ ਸਾਹਮਣੇ ਆ ਰਹੇ ਨੇ ਤੇ ਲੋਕੀ ਕੀ ਰਿਐਕਟ ਕਰ ਰਹੇ ਨੇ NDP ਵੱਲੋਂ ਵੋਟ ਪਾਉਣ ਲਈ? ਜ਼ਰੂਰ। ਹੁਣ ਡੋਰ ਨੌਕਿੰਗ ਅਸੀਂ ਸਾਰੇ ਇਲੈਕਸ਼ਨ ਦੇ ਬਾਅਦ ਵਿੱਚ ਵੀ ਕੀਤਾ ਸੀ, ਸੋ we've stayed connected to the community for the last 4 years, ਪਰ ਜਦ ਅਸੀਂ ਡੋਰ ਨੌਕਿੰਗ ਕਰਦੇ ਹਾਂ ਇਸ਼ੂਜ਼ ਜਿਹੜੀਆਂ ਇਹ ਬਹੁਤ ਸਿਮਿਲਰ ਆ, ਬਿਕਾਜ਼ ਕਮਿਊਨਿਟੀ ਦੇ ਵਿੱਚ ਬਹੁਤ ਕੰਸਰਨ ਹੈ ਕਿ ਜਿਹੜੀ ਹਸਪੀਟਲ ਆ ਬਰੈਂਪਟਨ ਦੇ ਵਿੱਚ ਸਾਡੇ ਕੋਲ ਹੈਲਥ ਕੇਅਰ ਸਰਵਿਸਿਜ਼ ਨਹੀਂ ਹੈਗੀਆਂ। ਓਨਲੀ 1 ਹਸਪੀਟਲ ਆ ਬਰੈਂਪਟਨ ਦੇ ਵਿੱਚ। ਈਵਨ 2018 ਇਲੈਕਸ਼ਨ ਦੇ ਵਿੱਚ ਅਸੀਂ ਸੁਣਿਆ ਸੀ, ਪਰ ਮੈਂ ਐਕਚੁਅਲੀ ਬਰੈਂਪਟਨ ਦੇ ਵਿੱਚ ਜੰਮੀ ਪਾਲੀ ਆ, and so even ਜਦ ਮੈਂ growing up ਦੇਖਿਆ ਸੀ ਕਿ ਸਾਡੇ ਕਮਿਊਨਿਟੀ ਦੇ ਵਿੱਚ only 1 ਹਸਪੀਟਲ ਹੁੰਦਾ ਸੀ, and even ਜਦ ਨਵਾਂ ਹਸਪੀਟਲ ਬਣਿਆ ਸੀ ਉਹ ਓਵਰ ਕੈਪੈਸਿਟੀ ਸੀ। ਸੋ ਹਾਲਵੇਜ਼ ਦੇ ਵਿੱਚ ਕਮਿਊਨਿਟੀ ਵੇਟ ਕਰਦੀ ਸੀ, ਜਦ ਮੈਂ ਆਪਣੇ ਆਪ ਫੈਮਿਲੀ ਨਾਲ ਜਾਣਾ ਅਸੀਂ ਵੀ ਵੇਟ ਕਰਦੇ ਸੀ। ਸੋ this is the number 1 issue at the doors। ਦੂਜੀ ਇਸ਼ੂ ਹੈਗੀ ਆਟੋ ਇੰਸ਼ੋਰੈਂਸ ਦੀ। ਹੁਣ ਫੋਰਡ ਸਰਕਾਰ ਨੇ ਐਂਡ ਲਿਬਰਲਸ ਨੇ ਪ੍ਰੋਮਿਸਿਸ ਬਣਾਈਆਂ ਸੀ ਕਿ ਅਸੀਂ ਤੁਹਾਡੇ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਘਟਾਓਗੇ, ਪਰ ਹੁਣ ਅਸੀਂ ਦੇਖਿਆ ਕਿ 15 years ਲਿਬਰਲਸ ਦੇ ਨਾਲ, ਪਰ ਆਲਸੋ 4 ਸਾਲਾਂ ਦੇ ਵਿੱਚ ਡਗ ਫੋਰਡ ਸਰਕਾਰ ਨੇ ਸਿੰਪਲੀ ਉਹ ਆਟੋ ਇੰਸ਼ੋਰੈਂਸ ਪ੍ਰੀਮੀਅਮਸ ਨੂੰ ਵਧਾਏ ਆ, ਘਟੇ ਨਹੀਂ ਹੈਗੇ। ਸੋ ਇਹ ਬਹੁਤ ਸੁਣਦੇ ਆ ਬਿਕਾਜ਼ ਅਫੋਰਡੇਬਿਲਿਟੀ ਦੀ ਇਸ਼ੂ ਆ। ਹੁਣ ਗੱਲ ਕਨੈਕਟਡ ਹੈ ਇਸ ਆਟੋ ਇੰਸ਼ੋਰੈਂਸ ਪ੍ਰੀਮੀਅਮ ਦੀ ਗੱਲ ਤੇ। ਜਦ ਕਮਿਊਨਿਟੀ ਸਾਨੂੰ ਦੱਸਦੀ ਹੈ ਕਿ ਬਹੁਤ ਵਰried ਆ ਕਿ ਕਾਸਟ ਆਫ ਹਾਊਸਿੰਗ ਉੱਪਰ ਜਾਂਦੀ, ਕਾਸਟ ਆਫ ਫੂਡ, ਸਾਰੇ ਜਿਹੜੇ ਘਰ ਦੇ ਕਿਸ਼ਤੇ ਆ ਇਹ ਵੱਧਦੇ ਜਾਂਦੇ ਆ, ਯੈਟ ਵੇਜਸ ਉਹਨਾਂ ਦੇ ਸਟੈਗਨੈਂਟ ਰਹਿੰਦੇ ਆ। ਸੋ ਫਿਕਰ ਬਹੁਤ ਹੈ। ਸੋ ਤਾਂ ਹੀ ਅਸੀਂ ਪ੍ਰਪੋਜ਼ ਕੀਤਾ ਕਿ ਆਟੋ ਇੰਸ਼ੋਰੈਂਸ ਨੂੰ ਘਟਾ ਸਕਦੇ ਬਿਕਾਜ਼ ਇਟ ਹੈਲਪਸ ਵਿਦ ਅਫੋਰਡੇਬਿਲਿਟੀ। ਇੱਕ ਹੋਰ ਇਸ਼ੂ ਜਿਹੜੀ ਆਉਂਦੀ ਆ ਟਾਈਮ ਅਗੇਨ ਇਜ਼ ਯੂਥ ਦਾ ਜਿਹੜਾ ਐਜੂਕੇਸ਼ਨ ਆ, ਮੈਂਟਲ ਹੈਲਥ ਸਪੋਰਟਸ ਜਿਹੜੀਆਂ ਚਾਹੀਦੀਆਂ। ਫੈਮਲੀਜ਼ ਬਹੁਤ ਵਰried ਆ ਕਿ ਸਕੂਲਾਂ ਦੇ ਵਿੱਚ ਜਿਹੜਾ ਕੁਆਲਿਟੀ ਆਫ ਐਜੂਕੇਸ਼ਨ ਨਿਆਣਿਆਂ ਵਾਸਤੇ ਹੋਣਾ ਚਾਹੀਦਾ ਹੈ, ਐਂਡ ਫਿਊਚਰ ਜਨਰੇਸ਼ਨਸ ਵਾਸਤੇ ਉਹ ਸਿੰਪਲੀ ਕੱਟਸ ਦੇ ਨਾਲ ਥੋੜਾ ਬੁਰਾ ਹਾਲ ਹੋਇਆ ਹੋਇਆ ਸਕੂਲਾਂ ਦੇ ਵਿੱਚ। ਸੋ these issues we hear time and time again from the community, and it's unfortunate, but that's why we're door knocking to make sure we keep fighting for those issues.
जी सो जैसे तुसी हॉस्पिटल की गल करते हैं एक्चुअली मैं थोड़े दिन पहले किसी की वीडियो देखी सी वो काफ़ी बीमार से हॉस्पिटल च लेटे पे एंड ही वॉज देयर फ्रॉम 4 आवर्स तो कोई उन्होंने देखने भी नहीं आया तो जो कोविड का टाइम रहा है उदों भी सेम इशू रहा स्टाफ नहीं सी ब्रैम्पटन च एको ही हॉस्पिटल उत्थे तुसीं जांदे हैगे आ सो हुण असीं एनडीपी को की उम्मीद कर सकते हैं कि वो की डिफरेंट करनगे जे जितणगे रैदर दैन बाकी पार्टीज़ नालों जरूर हुण जद असीं ब्रैम्पटन के बारे सोच करते हैं इन ब्रैम्पटन सानूं कदे नहीं अपना फेयर शेयर ऑफ प्रोविंशियल हैल्थ केयर फंडिंग मिली सो तां ही साडी हॉस्पिटल ओवर कैपेसिटी रहिंदी है एंड जिहड़ी स्टाफिंग आ ओह शॉर्टेजेस हुंदियां ईवन पैंडेमिक दे विच असीं देखिआ कि कोड ऑरेंज कॉल कीता सी विलियम ओसलर ने बिकॉज सिंपली स्टाफ है नहीं सी सर्विस करने नूं एंड दिस इज़ अ बिग प्रॉब्लम ईवन बिफोर द पैंडेमिक जिद्दां सानूं पता है लिबरल सरकार ने इनएडिक्वेट फंडिंग दित्ती सी ब्रैम्पटन दी कम्यूनिटी नूं साडी हॉस्पिटल ऑलवेज ओवर कैपेसिटी होई सी एंड फोर सरकार दे जिहड़े cuts बिल 124 इस साडे नर्सिस नूं इस प्रोविंस दे एक एग्जिडस होण लग्या बिकॉज उन्हां नूं फेयर पे नहीं मिलदी सो एनडीपी दा प्लान हैगा कि एंड ईवन लास्ट इलैक्शन दे विच असीं किहा सी कि असीं एक तीजा हॉस्पिटल बनाउणा चाहुंदे हां ब्रैम्पटन कम्यूनिटी वास्ते एंड ईवन इस 4 सालां दे विच असीं ऑपोजिशन मोशनस भी टेबल कीतियां कि जिहड़ा पील मेमोरियल urgent care center इनू भी एक फुल सर्विस हॉस्पिटल बनाना चाहिए सो यह कमिटमेंट्स असीं जरूर बनाइयां ऑल्सो मैं अपना फाइनल लैजिस्लेटिव सैशन दे विच एक मोशन टेबल कीता सी टू ब्रिंग अ स्टैंड अलोन कैंसर केयर सेंटर टू द कम्यूनिटी ऑफ ब्रैम्पटन एंड सो यह जे प्रपोजल्स दे नाल असीं हैल्थ केयर इंफ्रास्ट्रक्चर इनक्रीज कर सकते हैं पर एक वधिया जिहड़ा असीं प्लान करिया हुआ है इज़ टू मेक श्योर दैट वी hire and recognize the credentials of internationally trained nurses and other medical professionals. हुण सानूं पता है कि from around the world इत्थे साडे कम्यूनिटी ऑफ ब्रैम्पटन दे विच कम्यूनिटी सैटल हुंदी है पर बहुत कम्यूनिटी मैंबरस जिहड़े इमिग्रेंट्स उन्हां दे क्रेडेंशियल्स रैकगनाइज नहीं हुंदे जिहड़े उन्हां नूं ऑलरेडी ट्रेनिंग एंड सपोर्ट्स मिलदियां सो तां ही असीं उन्हां दे क्रेडेंशियल्स रैकगनाइज करना चाहुंदे हैं बिकॉज इट्स एन इंपॉर्टेंट पार्ट ऑफ द पजल जे असीं हॉस्पिटल बनाओगे पर स्टाफ नहीं होंगे फिर की फायदा है नहीं सो असीं कहंदे हैं कि नाल दी नाल हैल्थ दा इंफ्रास्ट्रक्चर इनक्रीज करना है पर जिहड़ी फंडिंग चाहिए स्टाफिंग वास्ते ह्यूमन रिसोर्सिस वास्ते वो भी असीं फिक्स करना चाहुंदे हैं जी सो हॉस्पिटल की जो गल आती है नाल ही लॉन्ग टर्म केयर जिहड़ा लोगों ने इन्ने साल टैक्स भरिया हैगा इन्ने सालों तो जिहड़े इत्थे रह रहे ने इत्थे दे जंपल भी ने तो उन्होंने लॉन्ग टर्म केयर विच वधिया फैसिलिटीज़ हजे भी हैगा कि नहीं मिल रही ने सो एनडीपी जितन तो बाद की इहदा डिफरेंट करूगी लॉन्ग टर्म केयर दे वास्ते जरूर हुण जद असीं लॉन्ग टर्म केयर के बारे सोच करते हैं बहुत हॉरिफिक सिचुएशन होया सी लॉन्ग टर्म केयर होम्स दे विच पर यह डेकेड्स ऑफ निगलैक्ट दे नाल होया सी जिहड़ा सिस्टम देखिया असीं हुण 2008 दे विच SARS दा कमीशन होया सी लिबरल सरकार सी उन्हां ने वेरी क्लीयर रैकमेंडेशनस दित्तियां सी गवर्नमेंट नूं कि किद्दां पैंडेमिक दा प्रिपेयर्डनेस होना चाहिदा सी पर लॉन्ग टर्म केयर दे विच बहुत प्राइवेटाइजेशन होया हुआ है जिहड़े फॉर प्रॉफिट कंपनीज आ ये अपने लॉन्ग टर्म केयर होम्स नूं ऑपरेट करते हैं इन्हां दा मोटिव हैगा प्रॉफिट बनाउणे नूं राइट ये केयर दे विच नहीं पाउंदे तां ही स्टाफ नूं घट पे मिलदी आ पर ऑल्सो जिहड़े रेजिडेंट्स आ उस लॉन्ग टर्म केयर होम्स दे विच उन्हां नूं एडिक्वेट केयर नहीं मिलदी सो साडी प्लान हैगी कि जिहड़ी लॉन्ग टर्म केयर प्रॉफिट आ ਉਹ ਅਸੀਂ ਹਟਾਉਣਾ ਚਾਹੁੰਦੇ ਹਾਂ ਇੱਕ ਪਬਲਿਕ ਸਿਸਟਮ ਹੋਣੀ ਚਾਹੀਦੀ ਹੈ ਜਿਹੜੀ ਪਬਲਿਕਲੀ ਆਪਰੇਟਡ ਹੈ ਪਬਲਿਕਲੀ ਫੰਡਡ ਹੈ ਟੈਕਸ ਪੇਅਰਸ ਅਸੀਂ ਪ੍ਰਾਈਵੇਟ ਕਾਰਪੋਰੇਸ਼ਨਸ ਨੂੰ ਆਪਣੇ ਟੈਕਸ ਡਾਲਰਸ ਦਿੰਦੇ ਆ ਇਹਨਾਂ ਨੂੰ ਫੰਕਸ਼ਨ ਕਰਨੇ ਨੂੰ ਐਂਡ ਇਹ ਇਨਐਡਿਕੁਏਟ ਜੌਬ ਕਰਦੇ ਆ ਸੋ ਅਸੀਂ ਪ੍ਰਪੋਜ਼ ਕੀਤਾ ਹੈ that we will end the for profit care in Ontario and ਜਿਹੜੇ municipal not for profit homes ਆ ਉਹਨਾਂ ਦੇ ਵਿੱਚ ਇਨਵੈਸਟਮੈਂਟਸ ਕਰਨਾ ਚਾਹੁੰਦੇ ਆ पर नाल दी नाल असीं अक्रॉस द बोर्ड भावें साडे साउथ एशियन कम्यूनिटी दे विच सोचो पर यूरोपीयन कम्यूनिटी पोर्चुगीज अफ्रीकन सारे कम्यूनिटीज़ दे विच अपने जिहड़े एल्डर्स आ बजुर्ग आ उन्हां नूं घरे रखना चाहुंदे आ सो अ पार्ट ऑफ आवर प्लान इज़ ऑल्सो अबाउट इन्वेस्टिंग इन होम केयर जे असीं होम केयर दे विच इन्वेस्टमेंट्स भी बनाओगे जिहड़े बजुर्ग आ जिहड़े फैमिली मैंबरस दी नीड्स हैगियां असीं घरे रख के उन्हां नूं प्रोवाइड कर सकदे हां PSW nurses
ਘਰੇ ਹੋ ਸਕਦੇ ਆ ਜਿੱਦਾਂ ਕਹਿੰਦੇ ਆ ਸਮਾਲਰ ਵਿਲੇਜ ਮਾਡਲ ਜੇ ਹਾਊਸਿੰਗ ਬਣਾਉਣੀ ਸੀਨੀਅਰਸ ਵਾਸਤੇ ਬੜੇ ਇੰਸਟੀਟਿਊਸ਼ਨਸ ਨਹੀਂ ਹੈਗੇ ਇਹ ਸਮਾਲਰ ਕੰਪਲੈਕਸਿਸ ਆ ਜਿੱਦਾਂ ਉਹਨਾਂ ਨੂੰ ਇੱਕ ਸੈਂਸ ਆਫ ਕਮਿਊਨਿਟੀ ਹੋਊਗੀ ਸੋ ਅਸੀਂ ਇਹ ਜਿਹੇ ਪ੍ਰਪੋਜ਼ਲਸ ਬਣਾਏ ਕਿ ਜਿਹੜੇ ਸਿਸਟਮ ਨੂੰ ਥੋੜਾ ਜਿਹਾ ਰੈਵੋਲੂਸ਼ਨਾਈਜ਼ ਕਰ ਸਕਦੇ ਆ ਐਂਡ ਮੋਰ ਕਲਚਰਲੀ ਅਪਰੋਪਰੀਏਟ ਕੇਅਰ ਮਿਲ ਸਕਦੀ ਹੈ ਕਮਿਊਨਿਟੀਆਂ ਵਾਸਤੇ ਓਕੇ ਸੋ ਅਸੀਂ ਉਮੀਦ ਕਰਦੇ ਹਾਂ ਤੁਹਾਡੀਆਂ ਗੱਲਾਂ ਨਾਲ ਕਿ ਬਰੈਂਪਟਨ 'ਚ ਹੋਰ ਹਸਪੀਟਲ ਬਣਾਏ ਜਾਣ ਹੈਲਥ ਕੇਅਰ ਬੇਸਿਕ ਹੈ ਕਿਉਂਕਿ ਜੇ ਆਪਣੀ ਸਿਹਤ ਹੀ ਨਹੀਂ ਹੈਗੀ ਫਿਰ ਆਹ ਕੰਮ ਪੈਸਾ ਕਿਸੇ ਕੰਮ ਦਾ ਹੀ ਨਹੀਂ ਹੈਗਾ ਜੇ ਸਾਨੂੰ ਵੇਟ ਕਰਨਾ ਪੈ ਰਿਹਾ ਟ੍ਰੀਟਮੈਂਟ ਦੇ ਲਈ ਹੀ ਇੰਨਾ ਸੋ ਇਹਦੇ ਨਾਲ ਜਿਹੜਾ ਅੱਜ ਹੁਣ ਸਭ ਤੋਂ ਜ਼ਿਆਦਾ ਹਰ ਇੱਕ ਨੋਰਮਲ ਇਨਸਾਨ ਦੇ ਦਿਮਾਗ 'ਚ ਮੁੱਦਾ ਚੱਲਦਾ ਹੈਗਾ ਉਹ ਹੈਗਾ ਗੈਸ ਪ੍ਰਾਈਸਿਸ ਗੈਸ ਦੇ ਪ੍ਰਾਈਸ ਇੰਨੇ ਜ਼ਿਆਦਾ ਹਾਈ ਨੇ ਸਿਰਫ ਗੈਸ ਦੇ ਹੀ ਨਹੀਂ ਹੁਣ ਘਰਾਂ ਦੇ ਪ੍ਰਾਈਸ ਲਾਈਕ ਮੈਂ ਆਪਣੇ ਫਰੈਂਡ ਸਰਕਲ 'ਚ ਵੀ ਦੇਖਦੀ ਹਾਂ ਲੋਕ ਮੂਵ ਹੋ ਰਹੇ ਆ ਕੈਲਗਰੀ ਅਲਬਰਟਾ ਬਿਕੋਜ਼ ਉਹ ਕਹਿੰਦੇ ਆ ਕਿ ਬਰੈਂਪਟਨ 'ਚ ਘਰ ਲੈਣਾ ਬਹੁਤ ਔਖਾ ਹੋ ਗਿਆ ਇੰਪੋਸੀਬਲ ਹੋ ਗਿਆ ਹੋਇਆ ਤੇ ਜਿਹੜੇ ਲੋਕ ਨੋਰਮਲ ਜੌਬ ਕਰਦੇ ਸਰਵਾਈਵਿੰਗ ਜੌਬ ਕਰਦੇ ਉਹਨਾਂ ਦੇ ਲਈ ਤਾਂ ਇੱਥੇ ਰਹਿਣਾ ਇੱਥੇ ਦੀ ਗੈਸ ਪ੍ਰਾਈਸ ਸਭ ਕੁਝ ਬਹੁਤ ਜ਼ਿਆਦਾ ਹੈ ਤੇ ਉਹ ਲੋਕਾਂ ਨੂੰ ਜਿਹੜੇ ਸੋਚ ਰਹੇ ਨੇ ਮੂਵ ਹੋਣ ਦਾ ਜਾਂ ਬਰੈਂਪਟਨ ਛੱਡਣ ਦਾ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਰੀਜ਼ਨ ਹੋਣਾ ਚਾਹੀਦਾ ਕਿ ਬਰੈਂਪਟਨ ਇਜ਼ ਸਟਿਲ ਅ ਗੁੱਡ ਪਲੇਸ ਟੂ ਲਿਵ No, ਜ਼ਰੂਰ now ਮੈਂ ਇੱਥੇ Brampton community ਦੇ ਵਿੱਚ almost 37 years ਹੋ ਗਏ ਇੱਥੇ ਰਹਿੰਦੇ ਨੂੰ it's a beautiful city and we should be proud of our community but ਜਿੱਦਾਂ ਤੁਸੀਂ ਕਿਹਾ the cost of living ਬਹੁਤ ਵੱਧਦੀ ਜਾਂਦੀ ਹੈ ਸਾਰੇ families ਵਾਸਤੇ ਸੋ ਤਾਂ ਹੀ ਅਸੀਂ propose ਕੀਤਾ ਹੈ ਕਿ there are solutions ਇੱਕ ਤਾਂ ਜਿਹੜੀ ਗੈਸ ਆ ਉਹਦੀ ਪ੍ਰਾਈਸ ਰੈਗੂਲੇਟ ਕਰ ਸਕਦੇ ਹਾਂ ਇੱਥੇ province of Ontario ਦੇ ਵਿੱਚ ਨਾਲ ਦੀ ਨਾਲ ਜਿੱਦਾਂ ਅਸੀਂ ਕਿਹਾ ਹੈ ਜਿਹੜੀ auto insurance premiums ਆ ਉਹਨੂੰ ਘਟਾਉਣੇ ਚਾਹੀਦੇ ਆ ਵੱਧਦੇ ਜਾਂਦੇ ਆ ਪਰ ਹਾਊਸਿੰਗ ਦੇ ਬਾਰੇ ਰੈਂਟ ਕੰਟਰੋਲ ਦੇ ਮੈਜਰਸ ਅਸੀਂ ਇੰਪਲੀਮੈਂਟ ਕਰ ਸਕਦੇ ਹਾਂ ਹਾਊਸਿੰਗ ਜਿਹੜੀ ਹੈ ਜਿਹੜੇ ਫਰਸਟ ਟਾਈਮ ਹੋਮ ਬਾਇਰਸ ਆ ਉਹਨੂੰ ਅਸਿਸਟੈਂਸ ਦੇ ਸਕਦੇ ਆ ਸੋ ਦੇਰਸ ਅ ਲੋਟ ਆਫ ਆਪਸ਼ਨਸ ਟੂ ਹੈਲਪ ਮੇਕ ਲਾਈਫ ਮੋਰ ਅਫੋਰਡੇਬਲ ਬਟ ਜਿਹੜੀ ਪੋਲੀਟੀਕਲ ਵਿਲ ਚਾਹੀਦੀ ਆ ਇਸ ਪਾਲਿਸੀਜ਼ ਨੂੰ ਇੰਪਲੀਮੈਂਟ ਕਰਨੇ ਨੂੰ ਐਂਡ ਰੀਅਲ ਰਿਲੀਫ ਦੇਣੇ ਨੂੰ ਉਹਦਾ ਗਵਰਨਮੈਂਟ ਦਾ ਹੱਕ ਬਣਦਾ ਹੈ ਇਸ ਇਸ਼ੂਜ਼ ਤੇ ਐਡਰੈਸ ਕਰਨੇ ਨੂੰ ਐਂਡ ਦੇ ਫੇਲਡ ਟੂ ਡੂ ਦੈਟ ਐਂਡ ਸੋ ਤਾਂ ਹੀ ਬਹੁਤ ਫੈਮਲੀਜ਼ ਇੱਦਾਂ ਫੀਲ ਕਰਦੇ ਆ ਕਿ ਮੇਬੀ ਦੂਜੇ ਪ੍ਰੋਵਿੰਸਿਸ ਦੇ ਵਿੱਚ ਲਾਈਫ ਇਜ਼ ਲੈਸ ਐਕਸਪੈਂਸਿਵ ਪਰ ਇੱਦਾਂ ਨਹੀਂ ਹੋਣਾ ਚਾਹੀਦਾ ਇੱਥੇ ਬਰੈਂਪਟਨ ਦੇ ਵਿੱਚ ਇੱਕ ਵਧੀਆ we're growing global city ਹੁਣ ਇੰਡੀਆ ਦੇ ਜਾ ਕੇ ਬਰੈਂਪਟਨ ਕਿਉਂ ਸਾਰਿਆਂ ਨੂੰ ਪਤਾ ਹੈ ਬਰੈਂਪਟਨ ਕਿੱਥੇ ਹੈ right so we are a huge global city and so we should feel proud of that what we need to do is demand better for the city for the next generation so that the services we need the supports we deserve those are there as we grow as a city those services have to grow with us ਜੀ ਸੋ ਘਰਾਂ ਦੇ ਰੈਂਟ ਮਤਲਬ ਘਰ ਐਕਸਪੈਂਸਿਵ ਨੇ ਉਹ ਤਾਂ ਚਲੋ ਅਲੱਗ ਮੁੱਦਾ ਹੈ ਹੁਣ ਜਿਹੜਾ ਹੋਰ ਮੁੱਦਾ ਉਹ ਇਹ ਵੀ ਹੈਗਾ ਕਿ ਜਿਹੜੇ ਰੈਂਟ ਨੇ ਬੇਸਮੈਂਟਸ ਦੇ ਜਦੋਂ ਤੁਸੀਂ ਘਰ ਹੁਣ ਰੈਂਟ ਕਰਨ ਜਾਂਦੇ ਆ ਤਾਂ ਤੁਸੀਂ ਯੂਜੂਅਲੀ ਸੋਸ਼ਲ ਮੀਡੀਆ ਖੋਲੋਗੇ ਜਾਂ ਟਿਕਟੋਕ ਵਗੈਰਾ ਤੇ ਯੂਜ਼ ਕਰੋਗੇ ਤਾਂ ਤੁਸੀਂ ਦੇਖੋਗੇ ਉੱਥੇ ਇੰਨੀਆਂ ਵੀਡੀਓਜ਼ ਪਈਆਂ ਹੋਈਆਂ ਨੇ ਕਿ ਜਿਹੜੇ ਓਨਰਸ ਨੇ one ਬੈਡਰੂਮ ਬੇਸਮੈਂਟ ਵਿੰਡੋਜ਼ ਨਹੀਂ ਹੈਗੇ ਕੁਝ ਵੀ ਨਹੀਂ ਹੈਗਾ 1700 ਰੈਂਟ ਮਤਲਬ ਇੰਨੇ ਸਪੈਸ਼ਲੀ ਬੇਸਮੈਂਟਸ ਦੇ ਘਰਾਂ ਦੇ ਰੈਂਟ ਬਾਏ ਕਰਨਾ ਤਾਂ ਐਂਡ ਵਾਲੀ ਗੱਲ ਹੋ ਗਈ ਪਹਿਲਾਂ ਤਾਂ ਰੈਂਟ ਹੀ ਬਹੁਤ ਜ਼ਿਆਦਾ ਹਾਈ ਨੇ ਤਾਂ ਇਹਨੂੰ ਲੈ ਕੇ ਗਵਰਨਮੈਂਟ ਕੁਝ ਕਰ ਰਹੀ ਹੈ ਤਾਂ ਕਿ ਲੋਕ ਜਿਹੜੇ ਨੇ ਘੱਟੋ ਘੱਟ ਅਫੋਰਡੇਬਲ ਪ੍ਰਾਈਸਿਸ 'ਚ ਰਹਿ ਸਕਣ ਜ਼ਰੂਰ ਹੁਣ ਜਦ ਅਸੀਂ ਇਸ਼ੂ ਤੇ ਦੇਖਦੇ ਹਾਂ ਸਪੈਸ਼ਲੀ ਬਰੈਂਪਟਨ ਕਮਿਊਨਿਟੀ ਦੇ ਵਿੱਚ ਅਸੀਂ ਬਹੁਤ ਦੇਖਿਆ ਹੈ ਕਿ there are illegal units ਜਿਹੜੇ ਬਣਾਏ ਹੋਏ ਆ ਐਂਡ ਰੈਂਟ ਤੇ ਮਿਲਦੇ ਆ there are unsafe units and ਜਿਹੜੇ ਫਾਇਰ ਮਾਰਸ਼ਲ ਦੇ ਇੱਥੇ ਚੀਫ ਦੇ ਨਾਲ ਐਕਚੁਅਲੀ ਮੈਂ ਗੱਲ ਕੀਤੀ ਸੀ ਬਹੁਤ ਬੜੀ ਗੱਲ ਆ ਕਿ ਸੇਫਟੀ ਦੀ ਇਸ਼ੂ ਆ ਸਾਰਿਆਂ ਵਾਸਤੇ illegal units ਦੇ ਵਿੱਚ so there are mechanisms ਜਿਹੜਾ ਅਸੀਂ ਵੀ ਪ੍ਰਪੋਜ਼ ਕੀਤਾ ਇਹ ਜਿਹੜੇ ਸੈਕੰਡਰੀ ਸਵੀਟਸ ਆ ਇਹਨੂੰ ਸੇਫ ਬਣਾਉਣੇ ਵਾਸਤੇ we housing supply ਦੀ ਇਸ਼ੂ ਆ ਸੋ ਕਈ ਵਾਰੀ ਕੋਈ ਆਪਣਾ ਬੇਸਮੈਂਟ ਜਾਂ ਰੂਮ ਰੈਂਟ ਕਰਦਾ ਹੈ to help afford the mortgage as well ਜਾਂ also ਕਿਸੇ ਨੂੰ ਸ਼ੈਲਟਰ ਦੇਣੇ ਨੂੰ ਪਰ ਸੇਫ ਹੋਣਾ ਚਾਹੀਦਾ ਹੈ ਸਾਰਿਆਂ ਵਾਸਤੇ ਸੋ ਅਸੀਂ ਜੋ ਤਾਂ ਹੀ ਰੈਂਟ ਕੰਟਰੋਲ ਪ੍ਰਪੋਜ਼ ਕੀਤੀ ਹੈ ਕਿ ਜਿਹੜੀ ਰੈਂਟਸ ਵੱਧਦੀਆਂ ਜਾਂਦੀਆਂ ਅਨਫੇਅਰਲੀ ਅਨਜਸਟਲੀ ਇਹਨੂੰ ਹਟਾਉਣਾ ਚਾਹੀਦਾ ਹੈ ਪਰ ਨਾਲ ਦੀ ਨਾਲ ਜਿਹੜੀ ਹੋਮਸ ਚਾਹੀਦੀਆਂ ਕੰਸਟਰਕਸ਼ਨ ਚਾਹੀਦੀ ਹੈ ਘਰਾਂ ਦੀ ਅਸੀਂ ਉਹ ਕਿੰਨਾ ਸਪਲਾਈ ਨੂੰ ਇਨਕਰੀਜ਼ ਕਰ ਸਕਦੇ ਹਾਂ ਪਰ ਆਲਸੋ ਡਾਈਵਰਸਿਟੀ ਹੋਣੀ ਚਾਹੀਦੀ ਹੈ ਸਪਲਾਈ ਦੇ ਵਿੱਚ ਜੇ ਸਿੰਪਲੀ ਅਸੀਂ $1 million ਹੋਮਸ ਬਣਾਓਗੇ ਫਿਰ ਜਿਹੜੇ ਸਟੂਡੈਂਟ ਹਾਊਸਿੰਗ ਆ ਜਿਹੜੇ ਸਿੰਗਲ ਬੰਦੇ ਆ ਅਪਾਰਟਮੈਂਟ ਯੂਨਿਟਸ ਚਾਹੀਦੀਆਂ ਉਹ ਵੀ ਨਾਲ ਦੀ ਨਾਲ ਹੋਣੀਆਂ ਚਾਹੀਦੀਆਂ so we need that diversity the missing middle but we also need to make sure that we're helping to create secondary units that are safe that are legal so that people can afford them as well
ਜੀ ਸੋ ਇੱਕ ਹੋਰ ਮੈਂ ਰੀਸੈਂਟਲੀ ਜਸ ਤੁਹਾਡਾ ਇੰਟਰਵਿਊ ਸੁਣਿਆ ਸੀਗਾ ਉਹ ਸੀਗਾ 407 ਟੂਲ ਰੂਟ ਬਾਰੇ ਕਿ ਜਿਹੜਾ 407 ਹੈਗਾ ਜਿੱਥੇ ਅਸੀਂ ਡਰਦੇ ਜਾਂਦੇ ਨਹੀਂ ਗਲਤੀ ਨਾਲ ਚੱਲ ਜਾਂਦੇ ਹੁੰਦਾ ਸਾਨੂੰ ਕੀ ਕਰ ਰੈਂਟ ਉਹ ਆਊਗਾ ਫਿਰ ਆਊਗਾ ਸੋ ਉਹਨੂੰ ਮੈਂ ਸੁਣਿਆ ਤੁਸੀਂ ਕਿ ਕਮਰਸ਼ੀਅਲ ਡਰਾਈਵਰਸ ਦੇ ਲਈ ਫ੍ਰੀ ਕਰ ਰਹੇ ਆ ਸੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜ਼ਰੂਰ you know that's something I'm both proud of I think ਜਿੱਦਾਂ ਤੁਸੀਂ ਕਿਹਾ you know so many ਸਾਡੇ community ਦੇ ਵਿੱਚ ਡਰਦੇ ਜਾਂਦੇ ਆ use ਕਰਦੇ ਨੂੰ ਸੋਚ ਕਰਦੇ oh my god ਕਿੰਨਾ ਪੇ ਕਰੂੰਗੇ ਇਸ ਟ੍ਰਿਪ ਵਾਸਤੇ and unfortunate you know 1999 ਦੇ ਵਿੱਚ actually PC government ਨੇ 407 ਨੂੰ privatize ਕੀਤਾ ਸੀ so public dollars ਨੇ ਇਸ infrastructure construct ਕੀਤਾ ਪਰ ਅਸੀਂ we could never really use it and so ਤਾਂ ਹੀ ਅਸੀਂ propose ਕੀਤਾ ਕਿ instead of building another highway ਜਿਹੜਾ 10 ਸਾਲ ਲੱਗੂਗਾ project ਵਾਸਤੇ $10 billion plus ਲੱਗੂਗੇ why not use ਜਿਹੜਾ infrastructure already existing but underutilized and ਅਸੀਂ immediately use ਕਰ ਸਕਦੇ ਹਾਂ so ਤਾਂ ਹੀ ਅਸੀਂ commercial trucks ਵਾਸਤੇ propose ਕੀਤਾ ਕਿ ਉਹ 407 toll free ਵਰਤ ਸਕਦੇ ਹਾਂ and that's something they can do immediately you know a practical solution ਜਿਹੜਾ 407 last year ਦੇ ਵਿੱਚ actually over $1 billion ਦਾ penalty incur ਕੀਤਾ ਹੈ ਉਹਨਾਂ ਨੇ because of the high tolls and underutilization so province Fort Sarkar ਕਹਿੰਦੇ ਅਸੀਂ ਉਹ penalty collect ਨਹੀਂ ਕਰਨਾ ਚਾਹੁੰਦੇ so actually NDP ਕਹਿੰਦੀ ਹੈ no it's a private corporation a penalty people of Ontario ਨੂੰ ਉਹ ਕਰਦੇ ਆ so ਨਾਲ ਦੀ ਨਾਲ ਅਸੀਂ ਸਾਡੇ ਕਮਿਊਨਿਟੀਆਂ ਨੂੰ return ਕਰਨਾ ਚਾਹੁੰਦੇ ਹਾਂ so we're giving it back to drivers to help ease the congestion and get them off some of the other highways and using this infrastructure that runs through our communities ਓਕੇ ਸੋ ਜੇ ਇਸ ਇਲੈਕਸ਼ਨ ਵਿੱਚ NDP ਜਿੱਤਦੀ ਹੈ ਸੋ NDP ਇਹਦਾ ਦਾ ਕੀ ਹੁਣ ਹੋਰ ਡਿਫਰੈਂਟ ਕਰੂਗੀ ਜੋ ਕੰਜ਼ਰਵੇਟਿਵ ਨਹੀਂ ਕਰ ਪਾਈ ਤੇ NDP ਜਿਹੜਾ ਹੈ ਹੈਲਥ ਕੇਅਰ ਤੇ ਰੈਂਟ ਤੋਂ ਇਲਾਵਾ ਹੋਰ ਕੀ ਕਰੂਗੀ ਵਧੀਆ ਕਿ ਲੋਕਾਂ ਨੂੰ ਹੋਏ ਕਿ ਆਪਾਂ ਦੁਬਾਰਾ NDP ਨੂੰ ਵੋਟ ਪਾਣੀ ਹੈ ਜ਼ਰੂਰ ਹੁਣ ਜਦ ਅਸੀਂ NDP ਦੇ ਬਾਰੇ ਸੋਚ ਕਰਦੇ ਹਾਂ you know we've proposed to do things like invest in mental health care ਹੁਣ ਸਾਡੇ ਕਮਿਊਨਿਟੀਆਂ ਦੇ ਵਿੱਚ mental health care ਦਾ crisis and services and supports simply ਹੈ ਨਹੀਂ ਉੱਥੇ you know even pandemic ਦੇ ਪਹਿਲਾਂ almost a 2-year wait list ਹੁੰਦਾ ਸੀ mental health services ਵਾਸਤੇ it's unacceptable ਇਸ province ਦੇ ਵਿੱਚ ਭਾਵੇਂ cities ਦੇ ਹੋਵੇ north ਦੇ ਵਿੱਚ ਹੋਵੇ services ਜ਼ਰੂਰ ਚਾਹੀਦੀਆਂ so we've proposed to make sure that it's universal access ਕਿ also cost ਨਾ ਹੋਵੇ ਕਮਿਊਨਿਟੀਆਂ ਨੂੰ ਕਿ ਇਹ ਜਿੱਦਾਂ ਅਸੀਂ ਦੂਜੇ health care services access ਕਰਦੇ ਹਾਂ ਇੱਦਾਂ ਹੋਣਾ ਚਾਹੀਦਾ mental health care ਵਾਸਤੇ so I think that's something very different from the other parties ਕਿ ਜਿਹੜੇ ਅਸੀਂ health care system ਦਾ ਇੱਕ holistic perspective ਲੈਂਦੇ ਹਾਂ so not only mental health but ਜਿਹੜਾ vision care dental care ਜੇ ਕੋਈ ਆਪਣੇ ਦੰਦ ਨਹੀਂ ਸਵਾਰ ਸਕਦਾ ਹੈ ਉਹ hospital ਦੇ ਵਿੱਚ ਪਹੁੰਚੂਗਾ that costs the system more down the road that person is suffering and in pain if we can get them the dental care they need they can not only get the relief they need but we can help save the healthcare system money as well it's using resources much more effectively ਅਸੀਂ ਵੀ propose ਕੀਤਾ ਹੈ ਕਿ 1.5 million homes construct ਕਰਨਾ ਚਾਹੁੰਦੇ ਹਾਂ ਇੱਥੇ province of Ontario ਦੇ ਵਿੱਚ ਅਸੀਂ rent control ਦੀ measure ਬਾਰੇ ਗੱਲ ਕੀਤੀ ਸੀ ਪਰ proposal ਬਹੁਤ sensible ਹੈ because ਅਸੀਂ ਜਦ ਦੇਖਦੇ ਹਾਂ liberal ਸਰਕਾਰ ਦੇ leadership ਦੇ ਨਾਲ we had the lowest level of housing being constructed and Fort Sarkar ne unfortunately you know ਦੂਜੇ ਤਰ੍ਹਾਂ ਦਾ development choose ਕਰਦੇ ਹੈ not one that's making affordable homes available so I think that's something both different ਕਰਦੇ ਹਨ and especially ਇੱਕ ਵਧੀਆ piece ਹੈ ਜਿੱਦਾਂ earlier ਅਸੀਂ discuss ਕੀਤਾ ਹੈ recognizing internationally trained professionals and their credentials it's such an important part of the workforce and something that I think governments have failed to do you know both ਬੰਦੇ ਆਪਣੇ skills recognize ਨਹੀਂ ਹੁੰਦੇ ਉਹ underemployed ਹੁੰਦੇ ਆ ਆਪਣੇ dreams ਨਹੀਂ realize ਕਰ ਸਕਦੇ right and so ਅਸੀਂ ਇਹ ਜਾਣਦੇ ਹਾਂ ਸਮਝਦੇ ਹਾਂ and ਤਾਂ ਹੀ bill ਅਸੀਂ last session ਦੇ ਵਿੱਚ ਵੀ propose ਕੀਤਾ and something we're committed to doing because we want to value what people bring to this province and make sure that they're helping us solve some of the biggest problems that we have as well ਜੀ ਤੇ ਹੁਣ ਜਿੱਦਾਂ ਕਿ ਆਪਾਂ ਜਦੋਂ ਪ੍ਰਾਈਸ ਦੀ ਗੱਲ ਕਰਦੇ ਹਾਂ ਕਿ ਅਫੋਰਡੇਬਿਲਿਟੀ ਦੀ ਗੱਲ ਹੁੰਦੀ ਹੈ ਸੋ ਕੋਈ ਇੱਦਾਂ ਦਾ ਹੈਗਾ ਪਰਪਸ ਜਿਹੜਾ ਤੁਸੀਂ ਕਿ ਜਿਹੜਾ ਮਿਨੀਮਮ ਵੇਜ ਹੈਗੀ ਹੈ ਕਿ ਕੋਈ ਆਈਡੀਆ ਕਿ ਉਹ ਵਧਾਈ ਜਾਵੇ ਕਿਉਂਕਿ ਹਰ ਇੱਕ ਚੀਜ਼ ਦੇ ਜੇ ਪ੍ਰਾਈਸ ਵੱਧ ਰਹੇ ਨੇ ਤਾਂ ਮਿਨੀਮਮ ਵੇਜ ਜਿਹੜੀ ਹਜੇ ਵੀ 15 ਹੀ ਹੈਗੀ ਹੈ ਸੋ
such an important part of the equation, and thanks for the question, because you know jad assi quality of life de bare soch karte hain across the board sanu pata hai minimum wage is not enough. Even jada $15 da hun hoya hai Ford sarkar ne oh cancel ਕੀਤੀ ਸੀ 2018 ਦੇ ਵਿੱਚ 2018 ਦੇ ਵਿੱਚ ਹੋਣੀ ਚਾਹੀਦੀ ਸੀ 15 ਹੁਣ election ਦੇ ਪਹਿਲਾਂ ਉਹਨਾਂ ਨੇ increase ਕੀਤੀ ਹੈ. It's unfortunate. That's thousands of dollars could have been in Ontarians' pockets. NDP ने propose ਕੀਤਾ है कि we get to a $20 minimum wage by 2026. So 4 ਸਾਲਾਂ ਦੇ ਵਿੱਚ ਇੱਕ ਸਾਲ ਬਾਅਦ $1 increase. And our plan is sustainable, predictable, and I see business community ਦੇ ਨਾਲ ਕੰਮ ਕਰਨਾ ਚਾਹੁੰਦੇ हैं to reach that goal. So you know, ਏਦਾਂ ਤਾਂ ਨਹੀਂ ਕਿ election ਦੇ ਪਹਿਲਾਂ ਅਸੀਂ $1 $2 ਦਾ increase ਕਰਨਾ ਚਾਹੁੰਦੇ हैं. We're trying to do this in a way that's measured, that's fair to people in the province of Ontario, but also fair to the business community so that they know what to expect over the next 4 years. ਜਦ ਅਸੀਂ business community ਦੇ ਨਾਲ ਗੱਲ ਕਰਦੇ ਹਾਂ, so many businesses understand ਕਿ ਜਦ ਅਸੀਂ fair wage pay ਕਰਦੇ ਹਾਂ, you know, quality of life ਵੀ ਹੁੰਦੀ ਹੈ ਉਹਨਾਂ ਦੇ workers ਵਾਸਤੇ, and ਉਹ more productive ਵੀ ਹੋ ਸਕਦੇ ਹਨ, but also ਆਪਣੀ local economy ਨੂੰ contribute ਕਰ ਸਕਦੇ ਹਾਂ. You know, you want to have healthy workers ਜਿਹੜੇ ਆਪਣੇ fair wages ਹੁੰਦੀ ਹੈ ਆਪਣੀ life afford ਕਰ ਸਕਦੇ ਹਨ. And so even business leaders ਸਾਡੇ ਨਾਲ ਗੱਲ ਕਰਦੇ ਹਨ ਕਿ they do want to help get to a $20 minimum wage, and they want to work with government to be able to take care of workers. And I think we're at an important time economy ਦੇ ਵਿੱਚ ਕਿ ਜਿਹੜਾ opportunity ਆ ਇਸ important ਗੱਲ ਕਰਨੇ ਨੂੰ. ਓਕੇ ਸੋ ਇੱਕ ਹੋਰ ਕੁਐਸਚਨ ਜਦੋਂ ਬਰੈਂਪਟਨ ਦੀ ਗੱਲ ਆਉਂਦੀ ਹੈ ਡਰਾਈਵਿੰਗ ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਬਰੈਂਪਟਨ ਦੀ ਸਭ ਤੋਂ ਜ਼ਿਆਦਾ ਇੰਸ਼ੋਰੈਂਸ ਜਿਹੜੀ ਬਰੈਂਪਟਨ ਦੀ ਹੈ ਇਸ ਟਾਈਮ ਦੇ ਉੱਤੇ ਸੋ ਤੁਸੀਂ ਟ੍ਰੈਫਿਕ ਬਾਰੇ ਕੀ ਕਹਿਣਾ ਚਾਹੋਗੇ ਕਿ ਕੁਝ ਵਧੀਆ ਰੂਲ ਬਣਾਏ ਜਾ ਰਹੇ ਨੇ ਕਿ ਇੱਕ ਤਾਂ ਜਿਹੜੀ ਰੈਕਲੈਸ ਡਰਾਈਵਿੰਗ ਜਿਹੜੀ ਉਹ ਸਭ ਤੋਂ ਜ਼ਿਆਦਾ ਬਰੈਂਪਟਨ ਵਿੱਚ ਹੁੰਦੀ ਹੈ ਤੇ ਕੀ ਰੂਲ ਬਣਾਏ ਜਾ ਰਹੇ ਨੇ ਕਿ ਟ੍ਰੈਫਿਕ ਨੂੰ ਜਿਹੜਾ ਹੈ ਥੋੜਾ ਘਟਾਇਆ ਜਾਏ ਜਾਂ ਮਤਲਬ ਟ੍ਰੈਫਿਕ ਨੂੰ ਕਿੱਦਾਂ ਕੰਟਰੋਲ ਕੀਤਾ ਜਾਏ ਜ਼ਰੂਰ ਹੁਣ ਜਦ ਅਸੀਂ ਟ੍ਰੈਫਿਕ ਦੇ ਇਸ਼ੂ ਬਾਰੇ ਸੋਚ ਕਰਦੇ ਥੇ ਬਰੈਂਪਟਨ ਕਮਿਊਨਿਟੀ ਦੇ ਵਿੱਚ ਹੁਣ ਅਸੀਂ ਗਰੋਇੰਗ ਸਿਟੀ ਯੂ ਨੋ 700,000 ਪੋਪੂਲੇਸ਼ਨ ਹੈ ਸਾਡੀ ਐਂਡ ਦੈਟਸ ਗੋਇੰ ਟੂ ਕੰਟੀਨਿਊ ਟੂ ਗਰੋ ਸੋ ਸਾਨੂੰ ਨਾਲ ਦੀ ਨਾਲ ਜਿਹੜੀ ਟ੍ਰਾਂਜ਼ਿਟ ਦੀ ਇਨਫਰਾਸਟ੍ਰਕਚਰ ਹੈ ਇਹ ਚਾਹੀਦੀ ਹੈ ਐਂਡ ਅਨਫੋਰਚੂਨੇਟਲੀ ਅਸੀਂ ਇਨਐਡਿਕੁਏਟ ਇਨਵੈਸਟਮੈਂਟਸ ਮਿਲੀਆਂ ਸਾਨੂੰ ਯੂ ਅੰਡਰਸਟੈਂਡ ਯੂ ਨੋ ਜੇ ਕਿਸੇ ਨੇ ਬੱਸ ਲੈਣੀ ਆ ਘੰਟਾ ਪਲੱਸ ਲੱਗਦਾ ਹੈ ਜਾਣੇ ਨੂੰ ਫਰਮ ਵਨ ਐਂਡ ਆਫ ਬਰੈਂਪਟਨ ਟੂ ਦ ਅਦਰ ਅੱਧਾ ਹੋਣਾ ਨਹੀਂ ਚਾਹੀਦਾ And you know, my actually jab math student from DC, and even after my election, I take transit. So you know, I take the Go bus, I take the Zoom. So mainu pata hai ki kai bari enna long wait hunda hai, and kai bari crowded buses hundiyan. So ਅਸੀਂ ਕਹਿੰਦੇ ਹਾਂ ਕਿ ਜੇ ਅਸੀਂ proper infrastructure invest ਕਰੋਗੇ, and we're going to build the right infrastructure, people will use it. So ਅਸੀਂ propose ਕੀਤਾ ਹੈ two-way all-day Go ਸਾਡੇ community ਵਾਸਤੇ ਜਿਹੜੇ Go bus use ਕਰਦੇ हैं, Go train use करते हैं, ਸਾਨੂੰ पता है, you know, there's just not enough service all day. So ਜੇ ਅਸੀਂ ਇਸ project ਨੂੰ ਅੱਗੇ ਲਿਆਉਂਗੇ and fund ਕਰੋਗੇ adequately, people can use the Go train more effectively, Go buses to get to and from. But also in Brampton, ਕੋਈ option ਨਹੀਂ ਹੈਗੀ ਜੇ ਗੱਡੀ ਨਾ ਚਲਾਓਗੇ. So it's almost a very difficult situation because the transit infrastructure isn't there. So we want to invest in that. We want to get more people using the buses, but also cycles, you know, bicycles, active transportation. ਮੈਂ actually ਬਜ਼ੁਰਗਾਂ ਦੇ ਨਾਲ ਗੱਲ ਕਰਦੀ ਸੀ ਇਹ ਬਹੁਤ ਸਾਈਕਲ ਚਲਾਉਂਦੇ ਆ ਸਾਡੀ ਕਮਿਊਨਿਟੀ ਦੇ ਵਿੱਚ and you know it's a sense of independence ਉਹਨਾਂ ਦੇ ਵਾਸਤੇ ਸਾਈਕਲ ਚਲਾ ਕੇ ਬੱਸ ਲੈਣੇ ਨੂੰ so it's not just for young people, it's for everyone in the community to use this infrastructure and get around without having to rely on a vehicle, right? But ਜੇ auto insurance premiums ਨੂੰ ਘਟਾਓਗੇ, this is also a cost savings to families in our community. So ਨਾਲ ਦੀ ਨਾਲ transit ਦਾ infrastructure increase ਕਰਨਾ ਚਾਹੀਦਾ ਹੈ, auto insurance premiums ਨੂੰ ਘਟਾਉਣਾ ਚਾਹੀਦਾ ਹੈ. That's how we're going to get people using and benefiting more from the transit systems. ਜੀ ਕਿਉਂਕਿ ਜੇ ਬੱਸ ਦਾ ਵੇਟ ਕਰਦੀ ਹੈ ਬਰੈਂਪਟਨ ਤਾਂ 30-40 ਮਿੰਟ ਦੀ ਵੇਟਿੰਗ ਹੈਗੀ ਹੈ ਮੈਂ ਐਕਚੁਅਲੀ ਯਾਰਕ ਯੂਨੀਵਰਸਿਟੀ ਜਾਂਦੀ ਸੀ ਐਂਡ ਕਈ ਵਾਰੀ ਉੱਥੇ ਜਦ ਮੈਂ ਜਾਂਦੀ ਸੀ
3 ਬੱਸਾਂ ਲੈ ਕੇ ਜਾਣੀਆਂ ਜ਼ੂਮ ਦੀ ਜਾਣੀਆਂ ਜਾਂਦੀਆਂ ਜਦ ਤਾਂ ਜ਼ੂਮ ਹੈ ਨਹੀਂ ਸੀ right so I'm grateful ਕਿ ਥੋੜਾ ਜਿਹਾ ਐਡਵਾਂਸ ਹੋਇਆ ਹੈ but it's gonna we need to do so much better so LRT ਦਾ ਜਿਹੜਾ project ਆ ਉਹਨੂੰ adequately fund ਹੋਣਾ ਚਾਹੀਦਾ that should be going all the way to downtown GO station in Brampton and even ਜਿਹੜੀ Queen Street the corridor ਆ ਉਹਦੇ ਵਿੱਚ ਵੀ transit investments ਚਾਹੀਦੀਆਂ some forms of like rail you know ਦੇਖੋਗੇ city ਦੇ ਨਾਲ ਕੰਮ ਕਰਕੇ ਉਹਨਾਂ ਦੇ ਨਾਲ planning ਜਿਹੜੀ projects ਆ ਉਹਨਾਂ ਦੀ support ਕਰਨੀਆਂ ਚਾਹੀਦੀਆਂ there's a lot of vision there right now Brampton ਨੂੰ ਇੱਕ global hub ਬਣਾਉਣੇ ਨੂੰ you know we're just next to the airport even ਜਦ ਅਸੀਂ ਸੋਚ ਕਰਦੇ ਹਾਂ ਕਿੱਦਾਂ better connect ਕਰ ਸਕਦੇ ਹਾਂ airport ਨੂੰ it's just in our backyard right ਇਹਦੇ ਬਾਰੇ futuristic ਸੋਚ ਚਾਹੀਦੀ ਹੈ it's not just another highway ਜਦ ਅਸੀਂ transit ਦੇ ਬਾਰੇ ਸੋਚ ਕਰਦੇ ਹਾਂ right ਸਾਰੇ community members ਦੇ ਬਾਰੇ ਸੋਚ ਕਰਨਾ ਚਾਹੀਦਾ ਹੈ ਕਿੱਦਾਂ ਅਸੀਂ ਇੱਕ world class transit system ਬਣਾ ਸਕਦੇ ਹਾਂ ਸਾਡੇ community ਨੂੰ ਜੀ ਸੋ ਇੱਕ ਹੋਰ ਇੱਕ ਜਸਟ ਲਾਸਟ ਹੈ ਕਿ ਅਰਲੀ ਵੋਟਿੰਗ ਜਿਹੜੀ ਹੈ ਉਹ ਹੈਗੀ ਹੈ ਲੋਕ ਅਰਲੀ ਵੋਟ ਕਰ ਸਕਦੇ ਨੇ ਸੋ ਉਹਦੇ ਬਾਰੇ ਤੁਸੀਂ ਕੁਝ ਐਂਡਲਾ ਮੈਸੇਜ ਦੇਣਾ ਚਾਹੋ ਸਾਡੀ ਆਡੀਅנס ਨੂੰ ਕਿ ਲੋਕੀ ਕਿਉਂ NDP ਨੂੰ ਹੀ ਵੋਟ ਕਰਨ ਫਿਰ ਕਿ ਤੇ ਕਿਉਂ NDP ਅਗੇਨ ਇਜ਼ ਬੈਟਰ ਦੈਨ ਐਨੀਥਿੰਗ ਕਿਉਂ ਤੁਸੀਂ ਲਾਸਟ ਵਿਸ਼ਵਾਸ ਦਿਲਾਉਣਾ ਚਾਹੋ ਲੋਕਾਂ ਨੂੰ ਕਿ ਦੁਬਾਰਾ ਦੇ ਕੈਨ ਟਰਸਟ ਯੂ ਐਂਡ ਆਲਸੋ ਦੈਟ ਕਿ ਅਰਲੀ ਵੋਟਿੰਗ ਬਾਰੇ ਜਿਹੜੇ ਇਹਨਾਂ ਨੂੰ ਨਹੀਂ ਪਤਾ ਕਿ ਉਹ ਪਹਿਲਾਂ ਵੀ ਵੋਟ ਕਰ ਸਕਦੇ ਤਾਂ ਉਹਦੇ ਬਾਰੇ ਤੁਸੀਂ ਐਂਡ 'ਚ ਕੁਝ ਕਹਿਣਾ ਚਾਹੋ ਤਾਂ ਜ਼ਰੂਰ ਥੈਂਕਸ ਸੋ ਮਚ ਨੇਹਾ ਸੋ ਸਾਰੇ ਕਮਿਊਨਿਟੀ ਮੈਂਬਰਸ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਸ ਇਲੈਕਸ਼ਨ ਦੇ ਵਿੱਚ ਸਾਡੀ ਐਡਵਾਂਸਡ ਪੋਲਸ ਓਪਨ ਹੈਗੀਆਂ ਸੋ ਤੁਸੀਂ May 28th ਤੱਕ ਆਪਣੀ early voting ਕਰ ਸਕਦੇ ਆ so we're encouraging everybody get out and vote early you have till May 28th for advanced polls you can visit howtovote.ca to learn more about your local polling station in your community June 2nd ਨੂੰ ਇੱਥੇ ਸਾਡੀ provincial election ਹੋਣ ਲੱਗੀ ਹੈ so ਅਸੀਂ encourage ਕਰਦੇ ਹਾਂ community ਨੂੰ and members in Brampton Centre NDP ਨੂੰ ਜ਼ਰੂਰ ਵੋਟਾਂ ਪਾਇਓ ਸਾਡੇ ਵਿੱਚ ਵਿਸ਼ਵਾਸ ਰੱਖਿਓ ਸਾਨੂੰ ਪਤਾ ਹੈ ਇਸ province ਦੇ ਵਿੱਚ ਬਹੁਤ ਕੁਝ ਟੁੱਟਿਆ ਹੋਇਆ ਹੈ ਸਾਡਾ ਹੈਲਥ ਕੇਅਰ ਸਿਸਟਮ ਅੰਡਰਫੰਡਡ ਆ ਐਜੂਕੇਸ਼ਨ ਸਿਸਟਮ ਅੰਡਰਫੰਡਡ ਆ ਐਂਡ ਸਾਨੂੰ ਪਤਾ ਹੈ ਕਿ ਕਮਿਊਨਿਟੀਜ਼ ਨੂੰ ਅਫੋਰਡੇਬਿਲਿਟੀ ਦੀ ਇਸ਼ੂ ਟੌਪ ਆਫ ਮਾਈਂਡ ਆ ਸੋ ਸਾਡੇ ਕੋਲ ਇੱਕ ਸਟਰੋਂਗ ਪਲਾਨ ਆ ਐਂਡਰੀਆ ਹੋਰਵੈਥ ਇੱਕ ਵਧੀਆ ਲੀਡਰ ਆ ਬਹੁਤ ਮਿਹਨਤ ਦੇ ਨਾਲ ਕੰਮ ਕੀਤਾ ਹੈ ਸਾਡੀ ਇਸ਼ੂਜ਼ ਰੇਜ਼ ਕਰਦੇ ਰਹਿੰਦੇ ਆ ਐਂਡ ਐਜ਼ ਯੂਰ ਲੋਕਲ ਮੈਂਬਰ ਜਿਹੜੀਆਂ ਸਾਡੀਆਂ ਬ੍ਰੈਂਪਟਨ ਦੀ ਇਸ਼ੂਜ਼ ਆ ਸਾਡੇ ਹਸਪੀਟਲ ਦੇ ਬਾਰੇ ਆਟੋ ਇੰਸ਼ੋਰੈਂਸ ਦੇ ਬਾਰੇ ਸਾਡੇ ਟ੍ਰਾਂਜ਼ਿਟ ਸਿਸਟਮ ਦੇ ਬਾਰੇ ਮੈਂ ਬਹੁਤ ਇਹ ਇਸ਼ੂਜ਼ ਤੁਹਾਡੀਆਂ ਰੇਜ਼ ਕੀਤੀਆਂ ਲੈਜਿਸਲੇਚਰ ਦੇ ਵਿੱਚ ਐਂਡ ਪੈਸ਼ਨੇਟ ਲੀਡਰ ਆ ਤੁਹਾਡੇ ਕਮਿਊਨਿਟੀ ਵਾਸਤੇ ਸੋ ਆਮ ਕਾਊਂਟਿੰਗ ਔਨ ਯੋਰ ਸਪੋਰਟ ਐਂਡ ਵੋਟ ਟੂ ਕੀਪ ਅਪ ਦੈਟ ਫਾਈਟ ਅਗੇਨ ਆਫਟਰ June 2nd ਜੇ ਤੁਸੀਂ ਸਾਡੇ ਕੈਂਪੇਨ ਦੇ ਨਾਲ ਜੁੜਨਾ ਚਾਹੁੰਦੇ ਆ and you want to get involved you can come on down to our community office we are located at 50 Kennedy Road South in Brampton at Kennedy and Clarence ਸਾਡੇ ਕੋਲ ਯੂਥ ਬਜ਼ੁਰਗ ਸਾਰੇ ਕਮਿਊਨਿਟੀ ਮੈਂਬਰਸ ਸਾਡੇ ਨਾਲ ਇਕੱਠੇ ਹੁੰਦੇ ਆ ਐਂਡ ਇਹ ਜਿਹੜੀ ਸਾਡੀ movement at Brampton Centre ਦੇ ਵਿੱਚ join ਕਰੇ ਹੋਏ ਆ so you know let's keep growing and showing this local community that we can win again on June 2nd thank you for your support and I'm looking forward to getting back to Queen's Park Okay, so it is one of my best interview too and thank you so much Sara for being here ਜਿੱਦਾਂ ਤੁਹਾਨੂੰ ਪਤਾ ਕਿ ਇਲੈਕਸ਼ਨ 'ਚ ਤਾਂ ਸਭ ਬਹੁਤ ਬਿਜ਼ੀ ਹੁੰਦਾ ਥੈਂਕ ਯੂ ਸੋ ਮਚ ਤੁਸੀਂ ਆਏ ਤੇ ਥੈਂਕ ਯੂ ਸੋ ਮਚ ਜਿਨ੍ਹਾਂ ਨੇ ਵੀ ਪੂਰਾ ਇੰਟਰਵਿਊ ਸੁਣਿਆ ਉਮੀਦ ਕਰਦੀ ਹਾਂ ਤੁਸੀਂ ਜਿਹਨੂੰ ਵੀ ਤੁਹਾਨੂੰ ਲੱਗਦਾ ਤੁਹਾਨੂੰ ਵੋਟ ਪਾਉਣੀ ਚਾਹੀਦੀ ਤੁਸੀਂ ਵੋਟ ਪਾਉਂਗੇ ਤੇ NDP ਨੂੰ ਸਪੋਰਟ ਕਰਨਾ NDP ਨੂੰ ਦੁਬਾਰਾ ਇੱਕ ਮੌਕਾ ਦਵੋਗੇ ਸੋ ਥੈਂਕ ਯੂ ਸੋ ਮਚ ਫॉर ਵਾਚਿੰਗ ਇਟ ਐਂਡ ਆਈ ਰੀਅਲੀ ਵਿਸ਼ ਯੂ ਆਲ ਅ ਵੈਰੀ ਗੁੱਡ ਡੇ ਥੈਂਕ ਯੂ